भाई अमृतपाल सिंह वालों बयान आए हैं कि गुरु घर के जोड़े भी कुर्सी बेंच है वो नहीं होने चाहिए, तो यह बयान तुम्हें किदा का लग रहा? गुरु ग्रंथ साहब के बराबर नहीं बहना चाहिए, वो तो गल ठीक है उन्होंने, लेकिन संगत की फैसिलिटी वैसे अजक जो सिस्टम है बॉडी बंदे की फिटनेस उन्नी नहीं है, तो जोड़े घर में होना, हाँ अंदर नहीं होने चाहिए, होर हल कढ़िया जा सकता है, लेकिन सिटिंग जी गुरु के वो गुरु की जी, हाँ गुरु मर्यादा अनुसार गुरु महाराज सत्कार ठीक नहीं, हल तो ठीक है, पर चक्कर हम जो बजुर्ग बंद ने जिदा गोडे नहीं काम करते कि बैठेंगे, मतलब बराबरी नहीं करनी चाहिए, जानी बैठना संगत चाहिए, पंगत है संगत वैसे ठीक, बिल्कुल सही फैसला उन्होंने। देखो बेटे कई किस्म गल बस इधर ही है कि बुढ़ापे बैठते हो जो चक देनी होगी, कोई बुढ़े बंदे भी होंगे एक जो गोडे बैठ नहीं होंगे, ये अद विचाले जी आम कुछ जरा सब तो सात संगत को थले बहन की आग्ञा होगी है ना शुरू तो, वो इस करके कि हंकार ना वो महाराज ने इस करके बख्शिश की हुई है कि भी एक समान गुरु तो कोई उच्चा नहीं है। मैं उन्होंने गल पूरी तरीके सही नहीं कहता क्योंकि संगत में बजुर्ग भी होंगे ने, हूँ थले नहीं बह सकते, हूँ इदा तो नहीं कह सकते कि उन्होंने गल बिल्कुल सही है। देखो जी उन्होंने जो भी अपना सुनाया कुछ सोच समझ के क्या होगा, लेकिन कई बुजुर्ग इदा दे आते हैं जेडे थले नहीं बह पाते हैं, उन्हों की मजबूरी होंगी है। सत्या तुम देख लो दान टाइम्स से, मैं हाँ हर्ष कौर। भाई अमृतपाल सिंह वालों बयान सामने आए थे कि गुरु घर के जिन्हें भी बेंच से कुर्सियां है वह नहीं होनी चाहिए तो उन्होंने हटा देना चाहिए, क्योंकि श्री गुरु ग्रंथ साहब जी के बराबर जी कुर्सियां डा के जो बहते हैं वह मर्यादा के खिलाफ है, तो नाल ही कह सकते कि परंपरा के खिलाफ है, तो इस उन्होंने वड्डा बयान सामने आए थे, वीडियो भी आई थी किस तरह गुरु घर के अंदर जो बेंच पे उन्होंने बाहर जाके अग के भेंट सुट दिता जाता है, तो उस ही आप लोगों गलबात करते हैं कि उन्होंने इस जो फैसला किया गया वह सही है जां गलत, तो साडे नाल मौजूद ने आपां गलबात जरूर करांगे इहनां नाल। भाई अमृतपाल सिंह वालों बयान आए हैं कि गुरु घर के जोड़े भी कुर्सी बेंच है वो नहीं होने चाहिए, तो यह बयान तुम्हें किदां दा लग रहा? गुरु ग्रंथ साहब के बराबर नहीं बहना चाहिए, वो तो गल ठीक है उन्होंने, लेकिन संगत की फैसिलिटी वैसे अजक जो सिस्टम है बॉडी बंदे की फिटनेस उन्नी नहीं है, तो जोड़े घर में होना, हाँ अंदर नहीं होने चाहिए, मतलब गुरु घर जो पहुंच गई हो थोड़ा कष्ट होर करके थले बह जाना चाहिए संगत, हाँ बैठा जा सकता है दर्शन करके कुछ, हाँ होर हल कढ़िया जा सकता है, लेकिन सिटिंग जी गुरु दे वो गुरु की जड़ी है, हाँ गुरु मर्यादा अनुसार गुरु महाराज के सत्कार ठीक नहीं। अमृतपाल सिंह जानते हो तो उन्होंने बयान आया कि गुरु घर के अंदर ना कुर्सियां बेंच नहीं होने चाहिए, क्योंकि ये गुरु ग्रंथ साहब जी के नाल जोड़ा है ना उस जुगड़े वो नहीं होना चाहिए, ये बारे की कहना है? गल तो ठीक है, पर चक्कर हम जो बजुर्ग बंद ने जिदा गोडे नहीं काम करते कि बैठेंगे, दरबार साहिब दे अंदर ना कुर्सी ते बेंचा ते बैठना मर्यादा दे खिलाफ है, ता ए फैसला थोनू किदां दा लगदा? है ता खिलाफ मर्यादा खिलाफ, ते जेड़ा उन्हां दा बयान आया कि कुर्सियां चक देनी चाहीदियां ता ओ सही है फैसला? देखो बेटे कई किस्म दीआं गल्लां ए, ता बस इदां ही है कि बुढ़ापे बैठदे हो उह चक देनी होगी, कोई बुढ़े बंदे भी हुंदे आ ते इक जद गोडे बैठ नहीं हुंदा, ये अद विचाले जी आ कम कुछ चंगा, पर फैसला वधिया है कि अगर कुर्सियां चक्की गई हैं तो संगत ने आके थले बैठना ही पैणा, संगत तो बैठ थले ही बैठदी हुंदी है, कई कुर्सी ते बैंदे कुर्सी ते बैठे इदां कोई बुजुर्ग होने उहनां वास्ते रहन जी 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 ठीक है ठीक है। तां अगे भी गलबात करदे आं, सति श्री अकाल सर। सर भाई अमृतपाल सिंह वालों बयान आया कि दरबार साहिब दे अंदर जिन्नी भी कुर्सियां बेंच आ ना वो हटा देने चाहिए आ, कि श्री गुरु ग्रंथ साहिब जी दे बराबर नहीं बैठना चाहिए, तो यह फैसला किदां दा लगदा? देखो जी हर एक परसन की अपनी अपनी थिंकिंग है, ये बारे असी कुछ नहीं कह सकते, जेड़ा भी एक परसन है एज परसन है, अगर इस चीज़ ना उन्होंने कोई बेनीफिट मिलता है बैठन नाल ते उन्हां ते डिपेंड करता है, अगर एक जना कह रहा है आम जनरल स्टेटमेंट द
that does not apply to all of the persons. ਪਰ ਆਪਾਂ ਲੋਕਾਂ ਨਾਲ ਗੱਲਬਾਤ ਕੀਤੀ ਹੋਵੇ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੋਈ ਨਹੀਂ ਬਹਿ ਸਕਦਾ, ਉਹਨਾਂ ਤੋਂ ਉੱਚਾ ਕੋਈ ਵੀ ਨਹੀਂ ਹੈਗਾ, ਇਹਦੇ ਤੁਹਾਡਾ ਕੀ ਕਹਿਣਾ? ਚਾਹੀਦਾ ਵੀ ਨਹੀਂ ਉਹਦੇ ਗੁਰੂ ਮਹਾਰਾਜ ਦੇ ਹਜ਼ੂਰ 'ਚ ਜੀ, ਹਾਂ ਕਿਉਂ ਨਿਮਰਤਾ ਥੱਲੇ ਮਹਾਰਾਜ ਨੇ ਜਿਹੜਾ ਸਭ ਤੋਂ ਸਾਧ ਸੰਗਤ ਨੂੰ ਥੱਲੇ ਬਹਿਣ ਦੀ ਆਗਿਆ ਹੋਈ ਹੈ ਨਾ ਸ਼ੁਰੂ ਤੋਂ, ਉਹ ਇਸ ਕਰਕੇ ਕਿ ਹੰਕਾਰ ਨਾ ਆਵੇ ਜੀ, ਉਹ ਮਹਾਰਾਜ ਨੇ ਇਸ ਕਰਕੇ ਬਖਸ਼ਿਸ਼ ਕੀਤੀ ਹੋਈ ਹੈ ਕਿ ਵੀ ਇੱਕ ਸਮਾਨ ਗੁਰੂ ਤੋਂ ਕੋਈ ਉੱਚਾ ਨਹੀਂ ਹੈਗਾ, ਸਭ ਉਹਦੇ ਨੀਵੇਂ ਹੈ, ਬਾਕੀ ਹੈ ਗੁਰੂ ਮਹਾਰਾਜ ਸਭ ਤੋਂ ਵੋਟ ਆਸਰਾ, ਬਾਕੀ ਮੇਰੀ ਰਾਏ ਨਾਲ ਉੱਥੇ ਬੈਠਣਾ ਨਹੀਂ ਚਾਹੀਦਾ ਉੱਪਰ ਨੇ, ਹਾਂ ਮੇਰਾ ਮਨ ਹੁਣ ਆਇਆ ਮੇਰਾ ਮਨ ਉਹ ਠੀਕ ਹੈ, ਬਾਕੀ ਅੰਮ੍ਰਿਤਪਾਲ ਦੀ ਹੋਵੇ ਭਾਵੇਂ ਕੋਈ ਹੋਵੇ, ਸਾਡੇ ਮਹਾਰਾਜ ਦੇ ਜੋ ਗੁਰੂ ਮਹਾਰਾਜ ਦੀ ਆਗਿਆ ਹੈਗੀ ਹੈ ਉਹਦੇ ਮੁਤਾਬਕ ਉੱਥੇ ਨਹੀਂ ਬਹਿਣਾ ਚਾਹੀਦਾ। ਅੰਮ੍ਰਿਤਪਾਲ ਸਿੰਘ ਦਾ ਨਹੀਂ ਪਰ ਗੁਰੂ ਮਹਾਰਾਜ ਦੇ ਜਿਹੜਾ, ਅਸੀਂ ਉਸ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਗੁਰੂ ਮੰਨਦੇ ਹੋਏ ਅਸੀਂ ਉਹਨਾਂ ਦੀ ਆਗਿਆ ਦੇ ਮੁਤਾਬਕ ਅਸੀਂ ਉਹ ਗਰਾਊਂਡ ਜਾਂ ਪੜੀ ਜਾਂ ਜਿਸ ਤਰ੍ਹਾਂ ਵੀ ਹੈ ਉਹ ਅਸੀਂ ਉਹਨਾਂ ਦੀ ਆਗਿਆ ਦੇ ਹਜ਼ੂਰ 'ਚ ਅਸੀਂ ਉਹਨਾਂ ਦੇ ਪਰਪਰਕ ਰਹਿਣਾ ਚਾਹੁੰਦੇ ਹਾਂ। ਤਾਂ ਆਪਾਂ ਅੱਗੇ ਵੀ ਨੌਜਵਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਦਾ ਬਿਆਨ ਹੈ ਕਿ ਦਰਬਾਰ ਸਾਹਿਬ ਦੇ ਅੰਦਰ ਜੋ ਵੀ ਕੁਰਸੀਆਂ ਬੈਂਚਾਂ 'ਚ ਬਹਿੰਦੇ ਆ ਉਹ ਨਹੀਂ ਬਹਿਣਾ ਚਾਹੀਦਾ ਕਿ ਮਰਿਆਦਾ ਦੇ ਖਿਲਾਫ ਆ ਗੁਰੂ, ਅਤੇ ਤੁਹਾਡਾ ਫੈਸਲਾ ਕੀ ਕਹਿੰਦੇ? ਠੀਕ ਹੈ ਉਹਨਾਂ ਦਾ ਫੈਸਲਾ, ਠੀਕ ਹੈ ਮੈਂ ਕਿਹਾ ਉਹਨਾਂ ਦਾ, ਹਾਂਜੀ ਹਾਂਜੀ। ਤਾਂ ਤੁਹਾਨੂੰ ਕੀ ਲੱਗਦਾ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਫੈਸਲਾ ਉਹ ਵਧੀਆ ਹੈ ਕਿ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕਿਸੇ ਨੂੰ ਨਹੀਂ ਬਹਿਣਾ ਚਾਹੀਦਾ, ਜਿੰਨੀ ਵੀ ਕੁਰਸੀਆਂ ਬੈਂਚ ਆ ਉਹ ਹਟਾ ਦਿੱਤੇ ਜਾਣ ਗੁਰੂ ਘਰ 'ਚੋਂ? ਨਹੀਂ, ਮੈਂ ਉਹਨਾਂ ਦੀ ਗੱਲ ਨੂੰ ਪੂਰੀ ਤਰੀਕੇ ਨਾਲ ਸਹੀ ਨਹੀਂ ਕਹਿੰਦਾ, ਕਿਉਂਕਿ ਸੰਗਤ ਵਿੱਚ ਬਜ਼ੁਰਗ ਵੀ ਹੁੰਦੇ ਨੇ, ਉਹ ਹੁਣ ਥੱਲੇ ਨਹੀਂ ਬਹਿ ਸਕਦੇ, ਹੁਣ ਇੱਦਾਂ ਤਾਂ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਗੱਲ ਬਿਲਕੁਲ ਸਹੀ ਆ, ਮੈਂ ਉਹਨਾਂ ਦੀ ਗੱਲ ਨੂੰ ਪੂਰੀ ਐਗਰੀ ਨਹੀਂ ਕਰਦਾ। ਪੂਰੇ ਨਹੀਂ, ਪਰ ਕੀ ਲੱਗਦਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਬਹਿਣਾ ਇਹ ਗਲਤ ਗੱਲ ਆ ਕਿ ਮਰਿਆਦਾ ਦੇ ਖਿਲਾਫ, ਉਹ ਚੀਜ਼ ਮੰਨਦੇ ਹੋ? ਪਰ ਕਿਤੇ ਨਾ ਕਿਤੇ ਹਾਂ। ਅਤੇ ਕੀ ਲੱਗਦਾ ਕਿ ਕਹਿੰਦੇ ਕਿ ਅਗਰ ਤੁਸੀਂ ਗੁਰੂ ਘਰ ਵੀ ਪਹੁੰਚ ਸਕਦੇ ਹੋ ਤਾਂ ਥੱਲੇ ਵੀ ਬਹਿ ਸਕਦੇ ਹੋ, ਥੋੜ੍ਹਾ ਜਿਹਾ ਕਸ਼ਟ ਹੁੰਦਾ? ਹਾਂ ਉਹ ਵੀ ਗੱਲ ਠੀਕ ਹੈ, ਪਰ ਉਹਨਾਂ ਦੀ ਗੱਲ ਨੂੰ ਮੈਂ ਐਗਰੀ ਨਹੀਂ ਕਰਦਾ। ਮਿਕਸ ਹੋ ਪਰ ਤੁਹਾਡੇ? ਹਾਂਜੀ ਹਾਂਜੀ, ਰਿਵਿਊਜ਼ ਮਿਕਸ। ਜੀ ਜੀ, ਦੇਖੋ ਜੀ ਉਹਨਾਂ ਨੇ ਜੋ ਵੀ ਆਪਣਾ ਉਹ ਸੁਣਾਇਆ ਕੁਛ ਸੋਚ ਸਮਝ ਕੇ ਕਿਹਾ ਹੋਏਗਾ, ਲੇਕਿਨ ਕਈ ਬਜ਼ੁਰਗ ਇੱਦਾਂ ਦੇ ਆਉਂਦੇ ਨੇ ਜਿਹੜੇ ਥੱਲੇ ਨਹੀਂ ਬਹਿ ਪਾਉਂਦੇ ਨੇ, ਉਹਨਾਂ ਦੀ ਮਜਬੂਰੀ ਹੁੰਦੀ ਹੈ, ਅਤੇ ਬਾਕੀ ਤਾਂ ਚਲੋ ਜਿਵੇਂ ਸੰਗਤ ਨੂੰ। ਤੁਹਾਨੂੰ ਤੁਹਾਡੀ ਥਿੰਕਿੰਗ ਕੀ ਆ ਕਿ ਦਰਬਾਰ ਸਾਹਿਬ 'ਚ ਕੁਰਸੀਆਂ ਬੈਂਚ ਡਾ ਕੇ ਬਹਿਣਾ ਚਾਹੀਦਾ, ਕਿਉਂਕਿ ਕਹਿੰਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੋਈ ਵੀ ਨਹੀਂ ਬਹਿ ਸਕਦਾ? ਦਰਬਾਰ ਸਾਹਿਬ ਦੇ ਅੰਦਰ ਚਲੋ ਗੁਰਦੁਆਰੇ ਵਾਲੇ ਵੀ ਇੱਦਾਂ ਦਾ ਕੋਈ ਸਿਸਟਮ ਬਣਾ ਦੇਣ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਨਾ ਹੋਏ, ਥੋੜ੍ਹੀ ਨੀਵੀਂ ਕੁਰਸੀਆਂ ਬਣਵਾ ਕੇ ਉਸ ਹਿਸਾਬ ਨਾਲ ਜੋ ਗੱਲ ਆਪਣਾ ਉਸ ਹਿਸਾਬ ਨਾਲ ਚੱਲ। ਹੁਣ ਇਹ ਬਿਆਨ ਆਇਆ ਭਾਈ ਅੰਮ੍ਰਿਤਪਾਲ ਸਿੰਘ ਦਾ ਕਿ ਗੁਰੂ ਘਰ ਦੇ ਅੰਦਰ ਜਿੰਨੇ ਵੀ ਬੈਂਚ ਕੁਰਸੀਆਂ ਹੈ ਉਹ ਹਟਾ ਦਿੱਤੀਆਂ ਜਾਣ, ਕਿਉਂਕਿ ਇਹ ਗੁਰੂ ਦੀ ਮਰਿਆਦਾ ਦੇ ਖਿਲਾਫ ਹੈ, ਤਾਂ ਇਹ ਫੈਸਲਾ ਕਿੱਦਾਂ ਦਾ ਲੱਗਦਾ ਤੁਹਾਨੂੰ? ਤੁਹਾਡਾ ਕੀ ਕਹਿਣਾ ਇਹਦੇ ਬਾਰੇ? ਜੀ ਠੀਕ ਆ ਤੁਹਾਡਾ ਫਿਰ? ਠੀਕ ਆ, ਹਾਂਜੀ ਹਾਂਜੀ ਬਿਲਕੁਲ ਠੀਕ ਆ ਜੀ। ਕੁਰਸੀ ਬੈਂਚ ਹਟਾ ਦਿੱਤੀਆਂ ਜਾਣ? ਹਾਂਜੀ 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 ਹਟਾਏ ਜਾਣ। ਤੁਹਾਨੂੰ ਕਿ ਜਿਵੇਂ ਕਹਿੰਦੇ ਕਿ ਇਹ ਕਹਿ ਦਿੱਤਾ ਜਾਂਦਾ ਕਿ ਬਜ਼ੁਰਗਾਂ ਤੋਂ ਬੈਠਿਆ ਨਹੀਂ ਜਾਂਦਾ, ਗੋਡੇ ਨਹੀਂ ਠੀਕ ਤਾਂ ਉਹਨਾਂ ਨੂੰ ਕੁਰਸੀਆਂ ਦੇਣੀਆਂ ਪੈਂਦੀਆਂ, ਤਾਂ ਤੁਹਾਡਾ ਕੀ ਖਿਆਲ ਹੈ? ਅਸੀਂ ਆਏ ਹਾਂ ਉੱਧਰ ਗੁਰੂ ਘਰ ਜਾਵਾਂਗੇ, ਇੱਥੇ ਜੋੜੇ ਫੜਾ ਕੇ ਇੱਧਰ ਜਮ੍ਹਾਂ ਕਰਾ ਕੇ ਅਸੀਂ ਉੱਧਰ ਗੁਰੂ ਘਰ ਜਾਵਾਂਗੇ, ਬਹਿੰਦੇ ਨਹੀਂ ਗਏ ਆਏ, ਉੱਥੇ ਜਾ ਕੇ ਬੈਠਾਂਗੇ ਗੁਰੂ ਘਰ ਅੰਦਰ। ਹਾਂਜੀ, ਜਿਨ੍ਹਾਂ ਦੇ ਗੋਡੇ ਨਹੀਂ ਸਹੀ ਚੱਲਦੇ ਉਹ ਕਹਿੰਦੇ ਕਿ ਅਸੀਂ ਕੁਰਸੀਆਂ 'ਤੇ ਬਹਿਣਾ, ਤਾਂ ਸਹੀ ਹੈ ਉਹ ਗੱਲ? ਤੁਹਾਡਾ ਕੀ ਮੰਨਣਾ ਇਹਦੇ ਬਾਰੇ? ਜੀ ਗੋਡੇ ਤਾਂ ਹੁਣ ਆਪਣੇ ਦੁਖਦੇ ਹੀ ਰਹਿੰਦੇ ਆ, ਚਲੋ ਠੀਕ ਆ, ਆਪਾਂ ਨੂੰ ਆਪਾਂ ਤਾਂ ਗੁਰੂ ਮਗਰ ਜਾਣਾ, ਮਹਾਰਾਜ ਮਗਰ, ਮਤਲਬ ਅੰਦਰ ਬਹਿ ਸਕਦੇ ਹਾਂ ਆਪਾਂ? ਹਾਂਜੀ ਹਾਂਜੀ ਬਹਿ ਸਕਦੇ, ਕੋਈ ਕੁਰਸੀ ਦੀ ਨਹੀਂ ਲੋੜ ਹੈਗੀ? ਨਹੀਂ ਜੀ ਨਹੀਂ ਲੋੜ। ਚਲੋ ਠੀਕ ਆ। ਅੱਛਾ, ਜਿਵੇਂ ਕਿ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਆ ਕਿ ਜਿਹੜੇ ਗੁਰਦੁਆਰੇ ਨਤਮਸਤਕ ਹੋਣ ਪਹੁੰਚੇ ਨੇ, ਕਿ ਉਹਨਾਂ ਦਾ ਕੀ ਕਹਿਣੇ ਫੈਸਲੇ ਦੇ ਜਿਹੜਾ ਲਿੱਤਾ ਗਿਆ ਹੈ ਕਿ ਜਿਹੜਾ ਐਲਾਨ ਕੀਤਾ ਗਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਕਿ ਗੁਰੂ ਘਰ ਦੇ ਵਿੱਚ ਜਿਹੜੀ ਕੁਰਸੀਆਂ ਬੈਂਚ ਉਹ ਹਟਾਈਆਂ ਜਾਣ, ਤਾਂ ਉਸ 'ਤੇ ਲੋਕਾਂ ਦੇ ਕੀ ਰਿਵਿਊਜ਼ ਨੇ ਉਹ ਅਸੀਂ ਤੁਹਾਨੂੰ ਸੁਣਾਏ ਆ ਕਿ ਕਿਸ ਤਰ੍ਹਾਂ ਲੋਕਾਂ ਦਾ ਫੈਸਲਾ ਦਾ ਜਿਹੜਾ ਉੱਤੇ ਆ ਕਿ ਉਹਨਾਂ ਦੀ ਓਪੀਨੀਅਨ ਆ ਕਿ ਉਹਨਾਂ ਦਾ ਖਿਆਲ ਹੈ? ਹੋਰ ਵਧੀਆ ਅਪਡੇਟ ਸੀ ਤੁਸੀਂ ਦੇਖਦੇ ਹੋ ਲੁਧਿਆਣਾ ਟਾਈਮਸ, ਮੈਂ ਹਰਸ਼ ਕੌਰ।